उसे सुन रहे हो चावला न्यूज नेटवर्क टोरंटो CNN टोरंटो। अकीदा साहब का स्वागत कर दे। अकीदा साहब वेलकम, स्वागत है जी आनू, सत श्री अकाल। सत श्री अकाल चावला साहब, सत श्री अकाल सारे दर्शकों श्रोतों जी, धन्यवाद नाल जोड़न चलो सर, शुक्रिया। जिस का मुझे था इंतजार वो घड़ी आ गई, हुण तां लंघ गई। ओपन डिबेट दे विच बड़ी चर्चा रही, फलाना आवेगा फलाना नहीं आवेगा, फलाना पहुंचेगा फलाना होगा जी, इत्थे आ होना जी, ये नाटक आ जी, बला बला बड़ा कुछ सुनिया। कौन पुजा कौन नहीं पुजा, भगवंत मान ने कहा कि जेकर कुछ मेरे खिलाफ हुंदा तां आउंदे ना। SYL नहीं SYSL बने, की कहना चाहोगे? चावला साहब असल च ना भगवंत मान ने अज कई सारे मुद्दे उत्थे 19 दे करीब मुद्दे नू छेड़िया, चार कुर्सियां खाली सीगियां उत्थे। देखो जी उन्होंने चार कुर्से ना लिखे चावला साहब, पूरे पंजाब सरकार ने एक कुर्से ना लिखिया सुखबीर बादल, दूजे ते लिखिया प्रताप सिंह बाजवा, तीजे ते लिखिया उन्होंने सुनील जाखड़, चौथे ते लिखिया उन्होंने राजन पडिंग। यह बड़ियां पार्टियां दे जिहड़ी जिन्हां ने पहला राज कीता है, वह असल च इन्हां दी लड़ाई जिहड़ी सी ना जी, अज डिबेट जिहड़ी सी किसी पंजाब के लोगों नाल नहीं सी, असल लड़ाई सी इन्हां दी डिबेट वाली जिहड़ियां सरकार राज कीता। पहला राज करन दे विच भाईवाल भाजपा भी रही है, श्रोमणी अकाली दल भी रहा, कांग्रेस भी रही है। वह राज कर कहते भी अज जेकर मैं गलत काम करूंगा तो 20 साल बाद मेरे मैनू पुछणगे साढ़े बच्चे भी तू ये काम गलत किया सी पंजाब दे विच, इस करके मैं इन्हां जिहड़े जिहड़े बंदे 70-75 सालों तों लुट रहे पंजाब नूं, पंजाब दे प्रति इन्होंने की संवेदनशीलता प्रगटाई है, वह मैं गल करना चाहुंदा इत्थे। तो इस करके इन्हां बुलाया सीगा, तो बाकियां दी गल तां खैर सारा पंजाब साडा अपना ही है। उन्होंने 19 मुद्दे रखे, SYL दा मुद्दा, स्कूली सिख्या, रोजगार, माइनिंग, ट्रांसपोर्ट, खेतीबाड़ी, तो जिहड़ा हुंदा अपना वह जिहड़ा टूरिज्म हुंदा, शहरी हवाबाजी हो गया, खजाना हो गया, उद्योग हो गया, खेल हो गया, जल स्रोत हो गया, परसोनल हो गया, खुराक ते सप्लाई, गृह विभाग, रक्षा मामले, स्थानीय सरकारां दा, बिजली दा, सेहत, पर सारे मुद्दों ते उन्होंने ये गल की आ चावला साहब उत्थे। अज पहला विरोधी जिहड़े हैगे आ काफ़ी दुखी नज़र आए ने, ते दुखी वैसे उन्होंने होना भी चाहिए क्योंकि उत्थे पहुंचे नहीं, पहुंचने तो बिना चावला साहब हुण किहड़ा बंदा उत्थे कोई पहुंचता। देखो चावला साहब उत्थे किसान गए ने, डॉक्टर दर्शनपाल कह रहे हैं कि साडे बंदे उत्थे जा रहे सी, किरती किसान जिन्होंने जा रही सी, ते रस्ते दे विच किरती किसान यूनियन नूं जगराउण दे कोल रुक लिया, ते उन्होंने आगू गिरफ्तार कर ले। इसे तरीके दे नाल जी जिहड़ा मनप्रीत मन्ना हैगा अमृतसर दा अपने, उन्हों भी रस्ते विच ही रोक लिया हैगा, ते इस तरह बहुत सारे होर आगू भी रोके आ रस्ते विच। जेकर आगू रोके गया तां फिर बहस किहदी आ, असल च बहस दा जिहड़ा अर्थ सीगा ना समझा नहीं सके मान साहब, अज बहस दा अर्थ समझिया लोगों नूं भी, असल तां उह जिहड़ियां पहला राज कर चुकियां पार्टियां ने उन्हां दे नाल बहस सीगी, ना कि पंजाब दे लोकां नाल बहस सी, पंजाब दे लोकां ने ना अपने नाल बहस जोड़ लिया। वैसे तां मुद्दे बहुत सीगे जिहड़े कि पंजाब दे लोकां दे उत्थे गल करनी बनदी सी, पंजाब दे लोकां जिहड़े कि आगू हैगे आ, किसान जथेबंदियां हैगियां ने, मजदूर जथेबंदियां हैगियां ने, बहस करन, ओपन डिबेट करन, ओपन दा डिबेट ते यही है ना कि भगवंत मान अपने सवाल लैके आउणगे, अजे मुख्यमंत्री तुहाडियां पार्टियां ने की कीता, सवाल तो यही सीगे, पर एक ही काला माला कर देंगे। अजकल जो सोशल नैटवर्क मीडिया ना, उत्थे बड़े बड़े महारथी बिठाए हुए इन्होंने, उन्होंने किवें ट्रैक करना, उद्दे विच किवें मतलब दुध च कांजी किवें पाउणी। इत्थे भगवंत मान उन्हां दा बिल्कुल मुद्दा सही है कि SYL दे मुद्दे ते बड़ी जम के खूनी नहर ते राजनीति हुई है और अगे भी होनी है, हुण भी हो रही है, यह राजनीति है जिहड़ी भी होनी है, यह 24 दीआं तैयारियां कर रहे ने, अगले चोणां आ रही ਕਿਹੜਾ ਕਿਹੜਾ ਮੂੰਹ ਲੈ ਕੇ ਜਾਣਗੇ, ਕੀ ਕੀਤਾ ਕੀ ਨਹੀਂ ਕੀਤਾ ਦਿਖਾਉਣਗੇ, ਵੇਖੋ ਅਸੀਂ ਤੇ ਚੈਲੰਜ ਕਰਦੇ ਆ ਜੀ, ਆਓ ਸਾਡੇ ਨਾਲ ਡਿਬੇਟ ਕਰੋ। ਹਾਂਜੀ, ਪਰ ਉਹ ਕਿਉਂ ਨਹੀਂ ਗਏ, ਉਹ ਹੁਣ ਲੋਕਾਂ ਨੂੰ ਉਹ ਸਵਾਲਾਂ ਦਾ ਜਵਾਬ ਉਹ ਦੇਣਗੇ। ਪਬਲਿਕਲੀ ਤੇ ਹੈ ਹੀ ਨਹੀਂ ਸੀ ਡਿਬੇਟ, ਪਬਲਿਕ ਨੇ ਤੇ ਵੇਖਣਾ ਸੀ ਇਹਨਾਂ ਦਾ ਚੁੰਝ ਚਰਚਾ, ਇਹਨਾਂ ਨੂੰ ਇਹ ਡਰ ਸੀ ਕਿ ਕੈਮਰੇ ਸਾਡੇ 'ਤੇ ਆਉਣੇ ਨਹੀਂ, ਸਾਡੇ ਬੋਲਣ ਲੱਗਿਆਂ ਹੂਟਿੰਗ ਹੋਣੀ ਆ, ਸਿਕਿਉਰਿਟੀ ਇਹਨਾਂ ਦੀ ਆ, ਪ੍ਰਬੰਧ ਇਹਨਾਂ ਦਾ, ਕੈਮਰੇ ਇਹਨਾਂ ਦੇ ਆ, ਮੀਡੀਆ ਕਿਸੇ ਹੱਦ ਤੱਕ ਹੋ ਸਕਦਾ ਕਿ ਇਹਨਾਂ ਦਾ ਚੁਣਿਆ ਮੀਡੀਆ ਹੋਵੇ, ਕਿਉਂਕਿ ਓਪਨ ਮੀਡੀਆ ਨੂੰ ਤਾਂ ਸੱਦਾ ਹੀ ਨਹੀਂ ਸੀਗਾ।
ਬੰਦਾ ਸਾਰਾ 1000 ਸੀਗਾ, ਬਾਹਰ 4000 ਦੀ ਫੌਜ ਲਾਈ ਹੋਣੀ, 4 ਤੋਂ ਵੀ ਜ਼ਿਆਦਾ ਲਾਈ ਹੋਣੀ ਆ, ਹਾਂਜੀ, ਅੰਦਰ ਬੈਠਣ ਵਾਸਤੇ ਕਪੈਸਿਟੀ 1000 ਬੰਦੇ ਦੀ, ਠੀਕ ਹੈ ਨਾ। ਆਮ ਪੱਤਰਕਾਰ ਨੂੰ ਤਾਂ ਸਵਾਲ ਕਰਨ ਦਾ ਮੌਕਾ ਹੀ ਨਹੀਂ ਸੀਗਾ, ਆਮ ਪੱਤਰਕਾਰ ਹੀ ਹੁੰਦਾ ਨਾ, ਆਵਾਮ ਤੁਹਾਡਾ ਸਾਡਾ ਤੇ ਪੱਤਰਕਾਰ ਹੀ ਆ ਨਾ, ਸਾਰੇ ਪੰਜਾਬ ਨੇ ਤਾਂ ਆਉਣਾ ਨਹੀਂ ਸੀ। ਘਰ ਚ ਨਜ਼ਰਬੰਦ ਨਹੀਂ ਸੀ ਕਰਨਾ ਚਾਹੀਦਾ, ਕਰਨ ਦਿਓ, ਆਜ਼ਾਦ ਹੈ ਭਾਰਤ, ਦੇਸ਼ ਆਜ਼ਾਦ ਹੈ, ਉਹਨੂੰ ਆਪਣੀ ਇੱਕ ਬੈਠਕ ਕਰਨ ਦਿਓ, ਜਿੱਥੇ ਮਰਜ਼ੀ ਰੱਖੇ, ਉਹ ਆਨਲਾਈਨ ਆਵੇ ਜਾਂ ਨਾ ਆਵੇ, ਤੇ ਤੁਸੀਂ ਉਹਤੇ ਪਾਬੰਦੀਆਂ ਕਿਉਂ ਲਾਉਂਦੇ ਆ? ਇੱਥੇ ਗਲਤ ਆ, ਇੱਥੇ ਭਗਵੰਤ ਮਾਨ ਗਲਤ ਆ, ਸਰਕਾਰ ਉਹਦੀ ਗਲਤ ਆ ਕਿ ਤੁਸੀਂ ਉਹਨੂੰ ਕਿਉਂ ਰੋਕਿਆ? ਚਾਵਲਾ ਸਾਹਿਬ ਲੱਖਾ ਸਤਾਣਾ ਗੱਲ ਕਰ ਰਿਹਾ ਆਪਣਾ, ਉੱਥੇ ਬਹਿ ਕੇ ਅਲੱਗ ਕਰ ਰਿਹਾ, ਪਰ ਉਸੇ ਟਾਈਮ ਕਿਉਂ ਕਰ ਲੱਖਾ ਸਤਾਣਾ ਜਦੋਂ ਬਹਿਸ ਪੰਜਾਬ ਡਜ਼ਨ ਮੈਟਰ ਡਜ਼ਨ ਮੈਟਰ ਜਦੋਂ ਮਰਜ਼ੀ ਕਰੇ ਕੋਈ, ਹੁਣ ਸਾਡੇ ਮੁਕਾਬਲੇ ਤੇ ਤਾਂ ਬਾਅਦ ਵਿੱਚ ਕਿੰਨੇ ਰੇਡੀਓ ਟੈਲੀਵਿਜ਼ਨ ਸ਼ੁਰੂ ਹੋਏ ਨੇ, ਹੋਰ ਮੁੱਖ ਮੰਤਰੀ ਕਿੰਨੇ ਨੇ, ਉਹ ਆਪਣੇ ਸੂਬਿਆਂ ਦੇ ਵਿੱਚ ਮੀਟਿੰਗਾਂ ਕਰਨਗੇ, ਕੁਝ ਜ਼ਰੂਰੀ ਨਹੀਂ ਗਾ, ਜਿਹਨੇ ਵੇਖਣਾ ਜਿਹਨੂੰ ਸੁਣਨਾ ਉਹ ਸੁਣ ਲੈਣਾ ਉਹਨਾਂ ਨੇ, ਇਹਨਾਂ ਨੇ ਨਾਲੇ ਕਿਹੜਾ ਆਨਲਾਈਨ ਡਿਪੇਟ ਸਾਰੀ ਕੰਟੀਨਿਊ ਕਰਨੀ ਸੀਗੀ, ਕੋਈ ਕਰੇ ਨਾ ਕਰੇ, ਸਹੀ ਨੂੰ ਸਹੀ, ਗਲਤ ਨੂੰ ਗਲਤ। ਅੱਛਾ, ਮੋਹਾਲੀ ਟੰਕੀ 'ਤੇ ਚੜ੍ਹ ਕੇ ਪ੍ਰਦਰਸ਼ਨ ਕਰਨ ਵਾਲੀ ਸਿੱਪੀ ਸ਼ਰਮਾ ਵੀ ਪੁੱਜੀ ਪ੍ਰਦਰਸ਼ਨ ਕਰਨ ਡਿਬੇਟ ਵਿੱਚ, ਜਦੋਂ ਕਿ ਸੱਦਾ ਪੱਤਰ ਹੀ ਨਹੀਂ ਉਹਨਾਂ ਨੂੰ, ਕੀ ਕਹਿਣਾ ਚਾਹੋਗੇ? ਹਾਂ, ਉਹ ਵੀ ਉੱਥੇ ਉਸਨੇ ਪ੍ਰਦਰਸ਼ਨ ਕਰਨ ਵਾਸਤੇ ਪਹੁੰਚੀ। ਸਿੱਪੀ ਸ਼ਰਮਾ ਉਹ ਕੁੜੀ ਹੈ ਚਾਵਲਾ ਸਾਹਿਬ, ਜਿਸ ਨੂੰ ਨਾ ਕੇਜਰੀਵਾਲ ਸਾਹਿਬ ਨੇ ਜਦੋਂ ਟੈਂਕੀ ਚੜ੍ਹ ਗਈ ਸੀ ਉਹਨੂੰ ਭੈਣ ਕਿਹਾ ਸੀ, ਤੁਹਾਡੇ ਯਾਦ ਹੋਣਾ ਮੇਰੇ ਖਿਆਲ 'ਚ, ਇਹ ਕੁੜੀ ਜਿਹੜੀ ਹੈਗੀ ਆ ਉਹ ਸਿੱਪੀ ਸ਼ਰਮਾ ਉਹਨੂੰ ਭੈਣ ਕਹਿ ਕੇ ਗਿਆ ਸੀ। ਬਾਅਦ ਵਿੱਚ ਮੰਗਾ ਮੁੰਗੇ ਇਹਨਾਂ ਦੇ ਮੰਨੇ ਨਹੀਂ ਗਏ, ਜਾਏਗੀ ਇਹ ਵੀ ਦੁਖੀ ਬਹੁਤ ਜ਼ਿਆਦਾ ਆ। ਇਹ ਵੀ ਪ੍ਰਦਰਸ਼ਨ ਕਰਨ ਵਾਸਤੇ ਉੱਥੇ ਪਹੁੰਚੀ ਹੈ, ਭਾਵੇਂ ਕਿ ਚਲੋ ਪ੍ਰਦਰਸ਼ਨ ਵੀ ਕੀਤਾ ਇਹਨੇ, ਵਾਹਵਾ ਹੋ ਹੱਲਾ ਵੀ ਕੀਤਾ ਉੱਥੇ, ਚਲੋ ਕਰਨਾ ਹੀ ਬਣਦਾ ਚਾਵਲਾ ਸਾਹਿਬ ਆਪਣੇ ਤਰੀਕੇ ਨਾਲ। ਸੱਦਾ ਪੱਤਰ ਕੋਈ ਹੈ ਨਹੀਂ ਸੀਗਾ, ਪੰਜਾਬ ਦੇ ਬਹੁਤ ਸਾਰੇ ਲੋਕ ਉੱਥੇ ਪਹੁੰਚੇ ਆ, ਤੇ ਹੁਣ ਤਾਂ ਇਹ ਵੀ ਕਹਿਤਾ ਰਾਜਾ ਬੜੇ ਕਹਿੰਦੇ ਸਾਨੂੰ ਤਾਂ ਬੁਲਾਇਆ ਹੀ ਨਹੀਂ ਗਾ ਉਹਨਾਂ ਨੇ, ਅਸੀਂ ਕਿਉਂ ਜਾਈਏ ਉੱਥੇ, ਇਹ ਵੀ ਗੱਲਾਂ। ਪੰਜ ਮਿੰਟ ਨੇ। ਭਗਵੰਤ ਮਾਨ ਨੇ ਕਿਹਾ ਕਿ ਅਮਰਿੰਦਰ ਦੇ ਰਾਜ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ PWB ਮੰਤਰੀ ਹੁੰਦਿਆਂ ਸਭ ਤੋਂ ਵੱਧ ਟੋਲ ਪਲਾਜ਼ੇ ਬਣੇ ਨੇ, ਅਸੀਂ 14 ਟੋਲ ਪਲਾਜ਼ੇ ਬੰਦ ਕੀਤੇ ਨੇ, ਸਾਨੂੰ ਕਰਜ਼ਾ ਵਿਰਸੇ ਵਿੱਚ ਮਿਲਿਆ। ਹੁਣ ਬਿਆਨ ਉਹਨਾਂ ਦਾ ਵੀ ਆਇਆ ਲੋ ਕਿ ਸਾਨੂੰ ਵੀ ਵਿਰਸੇ ਵਿੱਚ ਹੀ ਮਿਲਿਆ, ਉਹਨਾਂ ਨੂੰ ਵੀ ਵਿਰਸੇ ਵਿੱਚ ਮਿਲਿਆ। ਇਹ ਤਾਂ ਪੱਤਰਕਾਰੀ ਦੇ ਵਿੱਚ ਤੁਸੀਂ ਅਸੀਂ ਸਾਰੇ ਜਾਣਦੇ ਹੀ ਹਾਂ ਕਿ 84 ਦੇ ਦੌਰ ਤੋਂ ਬਾਅਦ ਪੰਜਾਬ ਦੇ ਵਿੱਚ ਕਿਵੇਂ ਕਿਸ ਤਰੀਕੇ ਦੇ ਨਾਲ ਕਰਜ਼ੇ ਦੀ ਗੱਲ ਚੱਲਦੀ ਰਹੀ, ਕਰਜ਼ਾ ਮਾਫ਼ ਹੋਣ ਦੀਆਂ ਵੀ ਗੱਲਾਂ ਚੱਲੀਆਂ, ਹਾਂਜੀ, ਔਰ ਕਰਜ਼ਾ ਮਾਫ਼ ਕਰਤਾ ਜੀ, ਮਾਫ਼ ਕਰਤਾ, ਲੋਕਾਂ ਨੂੰ ਪਾਗਲ ਬਣਾਤਾ, ਕਰਜ਼ੇ ਦੀ ਮਾਫ਼ ਕਰਨ ਦੀ ਹਰੇਕ ਦੀ ਕਿਸ਼ਤ ਮਾਫ਼ ਕੀਤੀ ਸੀਗੀ, ਸਮ ਹਾਓ ਆਈ ਡੋਂਟ ਨੋ, ਤੁਹਾਨੂੰ ਯਾਦ ਹੋਊਗਾ। ਹਾਂਜੀ ਚਾਵਲਾ ਸਾਹਿਬ, ਅਸਲ 'ਚ ਨਾ ਜਿਹੜਾ ਇਹਨਾਂ ਨੇ ਨਾ ਜੋ ਭਗਵੰਤ ਮਾਨ ਨੇ ਅੰਕੜਾ ਪੇਸ਼ ਕੀਤਾ ਨਾ, ਜਿਹਨੂੰ ਕਿ ਸ਼੍ਰੋਮਣੀ ਅਕਾਲੀ ਦਲ ਨਕਾਰ ਰਿਹਾ, ਉਹ ਅੰਕੜਾ ਹੈਗਾ ਜੀ ਵੀ 2012 ਦੇ ਵਿੱਚ ਪੰਜਾਬ ਦੇ ਉੱਪਰ 83,000 ਕਰੋੜ ਕਰਜ਼ਾ ਸੀਗਾ। ਅੱਛਾ ਜੀ, ਤੇ 10 ਸਾਲਾਂ ਦੇ ਵਿੱਚ 3,00,000 ਕੋਈ 40,000 ਕਰੋੜ ਰੁਪਇਆ ਕਰਜ਼ਾ ਸਾਡੇ ਪੰਜਾਬ 'ਤੇ ਹੋ ਗਿਆ। ਇਹ ਇੰਨਾ ਵੱਡਾ ਕਰਜ਼ਾ 10 ਸਾਲਾਂ ਵਿੱਚ ਚੜਿਆ, ਕਹਿੰਦੇ ਉਹਦੀ ਗੱਲ ਕਿਉਂ ਨਹੀਂ ਕਰਦਾ ਕੋਈ? ਉਸ ਟਾਈਮ ਰਾਜਪਾਲ ਨੇ ਮੰਗ ਉਹ ਕੀ ਦਿੱਤਾ, ਲੈਟਰ ਦਿੱਤਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਇੰਨਾ ਚੜਾ ਰਹੇ ਹੋ ਕਰਜ਼ੇ, ਉਸ ਟਾਈਮ ਕਿਉਂ ਨਹੀਂ ਰਾਜਪਾਲ ਨੇ ਗੱਲ ਕੀਤੀ ਕਿ ਭਗਵੰਤ ਮਾਨ ਗੱਲ ਆਖੀ ਜਾਂਦਾ ਇਹ? ਉਹ ਅੰਕੜੇ ਪੇਸ਼ ਕਰ ਰਿਹਾ, ਅਤੇ ਭਾਵੇਂ ਕਿ ਸ਼੍ਰੋਮਣੀ ਅਕਾਲੀ ਦਲ ਨਕਾਰ ਰਿਹਾ, ਕਹਿੰਦੇ ਵੀ ਅੰਕੜੇ ਗਲਤ ਨੇ ਇਹ ਤੁਹਾਡੇ। ਅਤੇ ਦੂਜੀ ਗੱਲ ਇਹ ਹੈ ਵੀ ਟੋਲ ਪਲਾਜ਼ੇ ਕਹਿੰਦਾ ਵੀ ਇੰਨੇ ਖੁੱਲ੍ਹੇ, ਹਰ ਸੜਕ ਦੇ ਉੱਪਰ ਟੈਕਸ ਲਾ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ, 14 ਬੰਦ ਕਰਾ ਦਿੱਤੇ, 25-25 ਸਾਲ ਦਾ ਕਹਿੰਦੇ ਇਹਨਾਂ ਦਾ ਉਹ ਕੀਤਾ ਹੋਇਆ। ਅੱਛਾ, ਦੂਜੀ ਗੱਲ ਇਹ ਵੀ ਗੱਲ ਨਾਲ ਰੱਖੀ, ਜਦੋਂ ਨਾ ਇਹਨਾਂ ਦਾ ਟੋਲ ਪਲਾਜ਼ਾ ਦਾ ਟਾਈਮ ਬੰਦ ਹੋ ਜਾਂਦਾ ਸੀਗਾ, ਬੰਦ ਹੋ ਗਿਆ, ਕਹਿੰਦੇ ਪੰਜਾਬ ਦੇ ਵਿਧਾਨ ਦੇ ਸੀਗੇ ਆਪਣੇ ਆਪ ਹੀ, ਤਾਂ ਕਿ ਲੁੱਟ ਲੈਣ, ਕਹਿੰਦਾ ਇਕੱਠੇ ਹੋ ਗਏ ਰਲ ਮਿਲ ਕੇ, ਅਸੀਂ ਬੰਦ ਕਰਾਏ ਨੇ ਇਹ, ਅਸੀਂ ਨਹੀਂ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਬੋਲਦੇ ਆ, ਬਹੁਤ ਵੱਡੇ ਆਪਣੇ ਆਪ ਨੂੰ ਕਹਾਉਂਦੇ ਆ, ਪਰ PWD ਮੰਤਰੀ ਸੀ ਉਦੋਂ ਜਦੋਂ ਕਿ ਟੋਲ ਪਲਾਜ਼ੇ ਖੁੱਲ੍ਹੇ ਆ ਪੰਜਾਬ ਦੇ ਵਿੱਚ। ਕਾਫੀ ਗੱਲਾਂ ਦੋਸ਼ ਪ੍ਰਤੀ ਦੋਸ਼ ਲਾਏ ਨੇ ਚਾਵਲਾ ਸਾਹਿਬ। ਵਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਕਿ ਮੌਜੂਦਾ ਸਰਕਾਰ ਨੇ ਕੁਝ ਨਹੀਂ ਕੀਤਾ, ਅੰਕੜੇ ਸਾਰੇ ਗਲਤ ਪੇਸ਼ ਕੀਤੇ ਨੇ ਉਹਨਾਂ ਨੇ, ਕਾਂਡਾ ਹੀ ਫੇਰਤਾ ਨਾ ਅੰਕੜਿਆਂ 'ਤੇ। ਜਾਖੜ ਨੇ ਕਿਹਾ ਕਿ ਮੰਚ ਤੋਂ ਪੰਜਾਬ ਦੀ ਆਵਾਜ਼ ਦੀ ਥਾਂ ਕੇਜਰੀਵਾਲ ਦੇ ਨੁਮਾਇੰਦੇ ਦੀ ਹੀ ਆਵਾਜ਼ ਸੁਣੀ, ਮੇਰੇ ਪਿਤਾ ਦੇ ਲਗਾਏ ਦੋਸ਼ਾਂ 'ਤੇ ਮਾਫ਼ੀ ਮੰਗੇ ਭਗਵੰਤ ਮਾਨ, ਉਹਨਾਂ ਨੇ ਮਾਫ਼ੀ ਮੰਗਵਾ ਲਈ। ਪਿਤਾ ਤੇ ਅਸਲ 'ਚ ਦੋਸ਼ ਇਹ ਲਾਏ ਨੇ ਭਗਵੰਤ ਮਾਨ ਨੇ ਜੀ, ਬਲਰਾਮ ਜਾਖੜ ਜਦੋਂ ਇੰਦਰਾ ਗਾਂਧੀ ਟੱਕ ਲਾਇਆ ਨਾ ਉੱਥੇ ਜੀ, ਬਲਰਾਮ ਜਾਖੜ ਉੱਥੇ ਮੌਜੂਦ ਸੀਗੇ, ਇਹ ਗੱਲ ਦੋਸ਼ ਲਾਏ ਨੇ। ਹਾਂ, ਉਹ ਮੇਰੇ ਖਿਆਲ 'ਚ ਉਹ ਫੋਟੋ 'ਚ ਹੈਗਾ, ਨਜ਼ਰ ਆ ਰਿਹਾ ਫੋਟੋ 'ਚ ਮੇਰੇ ਖਿਆਲ 'ਚ,
ਕਿਵੇਂ ਜਿਹੜੀ ਫੋਟੋ ਅਖਬਾਰ ਦੀ ਪੇਸ਼ ਕੀਤੀ ਹੈ ਨਾ ਭਗਵੰਤ ਮਾਨ ਨੇ, ਉਹ ਚ ਨਜ਼ਰ ਆ ਰਿਹਾ ਬਲਰਾਮ ਜਾਖੜ, ਪਰ ਸੁਨੀਲ ਜਾਖੜ ਕਹਿੰਦੇ ਆ ਵੀ ਨਹੀਂ ਸੀਗਾ ਉੱਥੇ ਉਹ, ਤੇ ਤੁਸੀਂ ਇਹ ਗਲਤ ਦੋਸ਼ ਲਾਏ ਸਾਡੇ ਉੱਤੇ, ਅੱਛਾ ਇਹਦੀ ਮਾਫ਼ੀ ਮੰਗੋ, ਜੇ ਮਾਫ਼ੀ ਨਹੀਂ ਮੰਗਦੇ ਮੈਂ ਕੋਰਟ ਜਾਊਂਗਾ, ਅਦਾਲਤ ਵਿੱਚ ਜਾਊਂਗਾ, ਮੈਂ ਕੇਸ ਤੁਹਾਡੇ ਤੇ ਕੇਸ ਕਰੂੰਗਾ। ਜਿੱਥੇ ਇੰਦਰਾ ਗਾਂਧੀ ਨਾਲ ਉਹਦੇ ਜਿਹੜੇ ਬਾਕੀ ਦੇ ਸਾਥੀ ਕੈਪਟਨ ਅਮਰਿੰਦਰ ਸਿੰਘ ਟੱਕ ਲਾਉਣ ਵੇਲੇ ਖਲੋਤੇ ਨੇ, ਉਹ ਝੂਠੀ ਹੋ ਗਈ ਫਿਰ ਸਾਰੀ ਦੀ ਸਾਰੀ ਪਿਕਚਰ। ਹਾਂ ਇਹ ਤਾਂ ਅਸਲ ਚ ਕਮਾਲ ਦੀ ਗੱਲ ਆ ਵੀ ਫਿਲਮ ਦਾ ਜਿਹੜੀ ਪਿਕਚਰ ਸੀਗੀ ਉਹ ਤਾਂ ਵਿੱਚ ਤਾਂ ਨਜ਼ਰ ਆ ਰਹੇ ਨੇ ਬਲਰਾਮ ਜਾਖੜ ਉਹਦੇ, ਇਹ ਤਾਂ ਜਿਹੜੀ ਭਗਵੰਤ ਮਾਨ ਪੇਸ਼ ਕਰ ਰਿਹਾ, ਖੈਰ ਉਹ ਭਗਵੰਤ ਮਾਨ ਵੱਲੋਂ ਪੇਸ਼ ਕੀਤੀ ਆ, ਖੈਰ ਆਪਾਂ ਨੂੰ ਵੀ ਕੱਢਣੀ ਚਾਹੀਦੀ ਕਿਤੇ ਨਾ ਕਿਤੇ ਉਹ ਤਸਵੀਰ, ਪਰ ਮਤਲਬ ਕਿ ਭਗਵੰਤ ਮਾਨ ਵੱਲੋਂ ਪੇਸ਼ ਕੀਤੀ ਗਈ ਤਸਵੀਰ ਦੇ ਵਿੱਚ ਤਾਂ ਬਲਰਾਮ ਜਾਖੜ ਨਜ਼ਰ ਆ ਰਹੇ ਨੇ, ਤੇ ਇਹ ਤਾਂ ਕੈਪਸ਼ਨ ਵੀ ਲਿਖੀ ਹੋਈ ਹੈ ਬਲਰਾਮ ਜਾਖੜ ਦਾ ਨਾਮ ਵੀ। ਅੱਛਾ ਇੱਕ ਆਖਰੀ ਕੁਐਸਚਨ, ਹੁਣ ਵਾਦ ਵਿਵਾਦ ਤਾਂ ਚਰਚਾ ਦੇ ਵਿੱਚ ਹੋ ਗਿਆ, ਗੁਰੂ ਰਾਮਦਾਸ ਪ੍ਰਕਾਸ਼ ਗੁਰਪੁਰਬ ਦੇ ਮੌਕੇ ਤੇ ਫੁੱਲਾਂ ਦੀ ਵਰਖਾ ਹੋਈ ਹੈ, ਜਿਹੜੇ ਜਹਾਜ਼ 'ਚ ਬੈਠੇ ਸਨ ਉਹ ਵਰਖਾ ਕਰ ਰਹੇ ਸਨ ਸੰਗਤਾਂ ਦੇ ਉੱਤੇ, ਸਿਰ ਉਹਨਾਂ ਦੇ ਨੰਗੇ ਸਨ, ਇਹਨੂੰ ਲੈ ਕੇ ਵੀ ਚਰਚਾ ਛਿੜ ਗਈ ਆ। ਚਲੋ ਚਾਵਲਾ ਸਾਹਿਬ, ਉਹ ਤਾਂ ਫਿਰ ਦੇਖਣ ਵਾਲੀ ਗੱਲ ਵੀ ਹੈਗੀ ਹੈ, ਚਾਵਲਾ ਸਾਹਿਬ ਨੂੰ ਸੱਚੀ ਮੁੱਚੀ ਨੰਗੇ ਸੀਗੇ ਉਹ ਜੀ, ਕੁੜੀ ਹੈ ਇੱਕ ਲੇਡੀ ਬੈਠੀ ਹੈ ਨਾਲ ਇੱਕ ਬੰਦਾ ਬੈਠਿਆ, ਸੱਚੀ ਮੁੱਚੀ ਸਿਰ ਤੋਂ ਨੰਗੇ ਸੀ ਜੀ ਉਹ, ਤੇ ਉਹ ਨੰਗੇ ਸਿਰ ਹੀ ਵਰਖਾ ਵਰਖਾ ਕਰ ਰਹੇ ਨੇ ਬੋਲਾਂ ਦੀ, ਜੇਕਰ ਇਹ ਹੈਗੀ ਆ ਜੀ, ਜੇਕਰ ਇਹ ਮਾਨਤਾ ਪ੍ਰਾਪਤ ਗੱਲ ਹੈਗੀ ਆ, ਕਰਨ ਵਾਲੇ ਲੋਕ ਆਪਣਾ ਲੈ ਕੇ ਆਏ ਸੀ ਜਹਾਜ਼ ਜਾਂ ਇਹਨਾਂ ਨੇ ਸ਼੍ਰੋਮਣੀ ਕਮੇਟੀ ਕੋ ਪਹਿਲਾਂ? ਹਿਮਾਚਲ ਪ੍ਰਦੇਸ਼ ਦੀ ਸੰਗਤ ਦਾ ਕੋਈ ਪਰਿਵਾਰ ਸੀਗਾ ਜੀ, ਉਹਨਾਂ ਨੇ ਇਜਾਜ਼ਤ ਲਈ ਸੀ ਪਹਿਲਾਂ ਵੀ, ਹਿਮਾਚਲ ਪ੍ਰਦੇਸ਼ ਸੰਗਤ ਸੀ ਕੋਈ, ਤੇ ਉਹਨਾਂ ਨੇ ਇਜਾਜ਼ਤ ਲਈ ਸੀ ਕਿ ਅਸੀਂ ਦਰਬਾਰ ਸਾਹਿਬ ਦੇ ਇਜਾਜ਼ਤ ਦੇਣ ਵਾਲੇ ਜਿਹੜੇ ਇਜਾਜ਼ਤ ਦੇਣ ਵਾਲੇ ਬਿਠਾਏ ਨੇ, ਹਾਂ ਉਹ ਵੀ ਦੱਸ ਸਕਦੇ ਸੀ ਵੀ ਭਈ ਤੇ ਤੁਸੀਂ ਬਹਿਣਾ ਸਿਰ ਕੱਜ ਕੇ ਤੇ ਫੇਰ ਬੈਠਿਓ। ਹਾਂ ਇਹ ਗੱਲ ਵੱਡੀ ਆ, ਇਜਾਜ਼ਤ ਦੇਣ ਵਾਲਿਆਂ ਦੇ ਉੱਪਰ ਉਂਗਲਾਂ ਉੱਠ ਰਹੀਆਂ ਜਬਲਾ ਸਾਹਿਬ, ਚਲੋ ਉਹਨਾਂ ਨੇ ਇਜਾਜ਼ਤ ਕਿਉਂ ਦਿੱਤੀ ਹੈ ਇਸ ਤਰ੍ਹਾਂ। ਧੰਨਵਾਦ ਜੀ, ਸੋ ਨਾਈਸ ਆਫ ਯੂ, ਥੈਂਕ ਯੂ, ਸਤਿ ਸ੍ਰੀ ਅਕਾਲ ਜਬਲਾ ਸਾਹਿਬ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।